चाहे रात चाहे शाम भोलेनाथ महाशक्ति पीर पकंबर देवी देवते जो भी आए हैं उन्हां दी मंजला तय करन वास्ते उस मालक ने अपने सेवादार साधु संत दुनिया ते भेजे ਅਸੀਂ ਪਹਿਲੇ ਸੰਗਤ ਦੇ ਚਰਨਾਂ ਚ ਅਰਦਾਸ ਕੀਤੀ ਕਿ ਅਸੀਂ ਸਾਧੂ ਸੰਤ ਨਹੀਂ ਇਸ ਤਰ੍ਹਾਂ ਕੰਬਲੇ ਬੰਦੇ ਆ ਕਿਉਂਕਿ ਇਹ ਬਣਨਾ ਬਹੁਤ ਔਖਾ ਜਿਕਾਰਾ ਪਾਉਣਾ ਹਰੀ ਦਾ ਕੋ ਸਾਦੇ ਦਵਾਰ ਕੀ ਹੈ ਮਨ ਦੇ ਵਿੱਚ ਰੱਖੋ ਦੇਖ ਦਿਖਾਵੇ ਵਿੱਚ ਨਾ ਫਸੋ ਆਪਣੇ ਮਨ ਦੇ ਵਿੱਚ ਉਸ ਮਾਲਕ ਦਾ ਨਾਮ ਰੱਖੋ ਜਿੱਥੇ ਵੀ ਕਿਸੇ ਦੀਆਂ ਲੱਗੀਆਂ ਵਾਹਿਗੁਰੂ ਕਹਿ ਲਓ ਸਤਨਾਮ ਕਹਿ ਲਓ ਰਾਮ ਰਾਮ ਕਹਿ ਲਓ ਹਰੀ ਓਮ ਕਹਿ ਲਓ ਜੈ ਮਾਤਾ ਦੀ ਜਿੰਨੇ ਵੀ ਜਿਹਦੀਆਂ ਜਿਹੜੀਆਂ ਜਿੱਥੇ ਲੱਗੀਆਂ ਉਹਨੂੰ ਲਾਈ ਰਹੀ ਕਿਉਂਕਿ ਥੱਲੇ ਧਰਮ ਵੱਖਰੇ ਵਾਲੇ ਵੱਲ ਉੱਪਰ ਸਭ ਕੁਛ ਇੱਕੋ ਹੀ ਹੈ ਕਹਿੰਦੇ ਹੇ ਫਰੀਦਾ ਕਿਆ ਨਾਮ ਤੇ ਆਈਏ ਅੱਲਾ ਜਾਂ ਮੌਲਾ ਕਿਆ ਗਾਈਏ ਬਲ ਦੀ ਚਿੰਤਾ ਵਿੱਚ ਭੱਜਦਾ ਤਾਂ ਕਦੇ ਕੋਈ ਨਜ਼ਰ ਨਾ ਆਈ ਕਹਿੰਦੇ ਜਿਸ ਵਕਤ ਬੰਦੇ ਦਾ ਅੰਤ ਟਾਈਮ ਹੁੰਦਾ ਉਸ ਟਾਈਮ ਕਦੇ ਨਹੀਂ ਕੁਛ ਨਜ਼ਰ ਆਉਂਦਾ ਸਵਾਏ ਧੂਆ ਧੂਏ ਤੋਂ ਸਵਾ ਖਾਕ ਕੋਲਿਆਂ ਬਣ ਕੇ ਉੱਡ ਜਾਈਏ ਦੁਨੀਆ ਦਾ ਕੋਈ ਭਰੋਸਾ ਨਹੀਂ ਕਿਸ ਵਕਤ ਦੁਨੀਆ ਸਾਥ ਛੱਡ ਜਾਈਏ ਜੇ ਸੱਤ ਗੁਰ ਦੇ ਸੰਗ ਪੀਤਲ ਲਾਈਆਂ ਇਸ ਸੱਤ ਕੰਡ ਕੇ ਖੁਈ ਤੱਕ ਉਹ ਸੱਤ ਕੰਡ ਦੀ ਤੁਰਦਾ ਸਾਥ ਨਾ ਵਾਈ ਜਕਾਰਾ ਸਾਰੀ ਸੰਗਤ ਦਾ ਹੋ ਸਾਦੇ ਦਵਾਰ ਕੀ ਜੈ ਕੁੰਡੀ ਵਿੱਚੋਂ ਨੀ ਦਿੱਲੀ ਵਿੱਚ ਜੋ ਦੀ ਯਾਰ ਲੱਭ ਲੈ ਦਿੱਲੀ ਵਿੱਚ
बोल साते दरबार की जय बोल साते दरबार की जय बोल साते दरबार की जय आज चलो चलो निदार मेरे Yeah.
پر مسئلہ مول ہے سمرن کمائی دا پہنا جی اسی کی مقدرہ کے تاں ਪਈਆਂ ਦੇਹੀ ਹੋਣਾ ਵੀ ਜਾਇਆ ਕਰਦਾ ਬਾਬਾ ਜੀ ਚੌਕੀ ਖਾਣਾ ਖਾਣਾ ਜੀ ਸ਼ੇਰ ਦੇ ਆਇਓ ਹੋ ਰੋਟੀ ਖਾਣੇ ਜਾ ਕੇ ਪਸ਼ੂ ਵੀ ਦੇਖਣੇ ਆ ਪਸ਼ੂ ਪਾਲ ਵੀ ਦੇਖ ਲਿਓ ਲੰਗਰ ਚੱਲਣਾ ਪਰ ਲੰਗਰ ਜਿਹੜਾ ਕੰਮ ਤਾਂ ਕਰ ਲੋ ਤਾਂ ਕਿ ਉਹਦੇ ਘਰ ਜਾ ਕੇ ਸ਼ਰਮਿੰਦਾ ਨਾ ਹੋਣਾ ਬਾਬੂ ਤੇਰੇ ਘਰ ਹੀ ਉਹਦੇ ਸਾਥ ਆ ਗਏ ਰੋਟੀਆਂ ਰੋਜ਼ ਖਾਣੇ ਆ ਅਸੀਂ ਪਹਿਲੇ ਦੱਸਿਆ ਪਸ਼ੂਆਂ ਵਿੱਚ ਤਾਂ ਸਾਡੇ ਵਿੱਚ ਵੀ ਕੋ ਅੰਤਰ ਕਿ ਅਸੀਂ ਆਪਣਾ ਦੁੱਖ ਰੋਗ ਵੀ ਦੱਸ ਸਕਦੇ ਹਾਂ ਪਰ ਪਸ਼ੂ ਦੱਸ ਨਹੀਂ ਸਕਦੇ ਮੰਦਰ ਸੇਵਾ ਕਰਦਾ ਤੇ ਗੁਰਦੁਆਰੇ ਸੇਵਾ ਕਰਦਾ ਕੋ ਕਿਤੇ ਸੇਵਾ ਕਰਦਾ ਪਰ ਕੋ ਮਾਪੇ ਦੀ ਸੇਵਾ ਨਹੀਂ ਕਰਦਾ ਅਸਰ ਅਨਮੁੱਲੜਾ ਸੇਵਰਾ ਜੋ ਮਾਪੇ ਸੇਵਾ ਕਰ ਦਿਖਾਏ ਜਿਨ ਮਾਪੇ ਸੇਵਾ ਕਰ ਦਿਖਾਈਏ ਸਿੱਧਾ ਸੱਚਖੰਡ ਵਿੱਚ ਕੋ ਰੂਹ ਜਾ ਜਾ ਕਹਿੰਦੇ ਮਾਪੇ ਸਾਡੇ ਘਰ ਬੈਠੇ ਅਸੀਂ ਮਾਪੇ ਨੂੰ ਕਦੀ ਬੁਲਾਉਂਦੇ ਨਹੀਂ ਜਾ ਕੇ ਮੰਦਰਾਂ ਗੁਰਦੁਆਰੇ ਮਸੀਤਾਂ ਵਿੱਚ ਨਾ ਕਰ ਕਰਦੇ ਆ ਜਦ ਤੱਕ ਸਾਡਾ ਉਸ ਮਾਲਕ ਦੇ ਨਾਲ ਪਿਆਰ ਨਹੀਂ ਹੁੰਦਾ ਸਿਮਰ ਸਿਮਰ ਇਹੀ ਕਰਤ ਕਰ ਦਿਖਾਦੀ ਸਤ ਕਹੀਏ ਸਿਮਰ ਸਿਮਰ ਨੂੰ ਹਾਏ ਕਹਿੰਦੇ ਸਿਮਰ ਦੇ ਨਾਲ ਸਾਡੀ ਦੇਹ ਦੇ ਇੱਕ ਅਪਾਰ ਤਾਰੇ ਹੋ ਜਾਂਦੇ ਹਨ ਜਦ ਤੱਕ ਸਾਡੀ ਉਸ ਰੂਹ ਦੇ ਨਾਲ ਮਾਲਕ ਦਾ ਵਾਸ ਨਹੀਂ ਹੁੰਦਾ ਤਦ ਤੱਕ ਜੋ ਮਰਜ਼ੀ ਕਰ ਲਓ ਜੋ ਮਰਜ਼ੀ ਭੰਜਰ ਕਰ ਲਓ ਜੋ ਮਰਜ਼ੀ ਕਰ ਲਓ ਧੋਣੇ ਲਾਏ ਕਿਸ ਕੰਮ ਆਏ ਜਦ ਤੱਕ ਆਪਣੇ ਮਨ ਦੀ ਰਾਖ ਨਾ ਬਣਾਏ ਕਹਿੰਦੇ ਅਸੀਂ ਬਾਹਰ ਦੀ ਰਾਖ ਨੂੰ ਦੇਖਦੇ ਹਾਂ ਸਾਨੂੰ ਉਹਦੇ ਵਿੱਚੋਂ ਵੀ ਕੁਛ ਸਿੱਖਣ ਨੂੰ ਮਿਲਦਾ ਜਦ ਤੱਕ ਅਸੀਂ ਆਪਣੇ ਮਨ ਦੀ ਰਾਖ ਉਸ ਰਾਖ ਦੇ ਮੁਤਲਕ ਆਪਣੇ ਆਪ ਨੂੰ ਰਾਖ ਨਹੀਂ ਕਰਦੇ ਤਦ ਤੱਕ ਸਾਨੂੰ ਕੁਛ ਨਹੀਂ ਮਿਲਣਾ ਜੋ ਮਰਜ਼ੀ ਹੱਥ ਕਰਕੇ ਹੱਥ ਬਾਹਾਂ ਕੱਟ ਕੱਟ ਕੇ ਮੰਗ ਦਿਖਾਈਏ ਉੱਚੀ ਸ਼ੋਰ ਮਚਾਈਏ ਲੱਖਾਂ ਦਾਤਾਂ ਦੀ ਖਾਤਰ ਪੱਲੇ ਅੜ ਅੜ ਜਾਈਏ ਦੇਹੀ ਨਾਮ ਸਿਮਰਿਆ ਸਿਮਰ ਦੀ ਝੋਲੀ ਪਰਾ ਦਿਖਾਈਏ ਤਾਂ ਹਰ ਇੱਕ ਦਾਤਾ ਮਿਲ ਜਾਈਏ ਕਹਿੰਦੇ ਅਸੀਂ ਲੱਖਾਂ ਪੱਲੇ ਜਾ ਕੇ ਅੜਦੇ ਹਾਂ ਲੱਖਾਂ ਹੀ ਦਾਤਾਂ ਕਰਦੇ ਹਾਂ ਜਦ ਤੱਕ ਸਾਡੇ ਮਨ ਦੀ ਸਿਮਰਨ ਦੀ ਆਵਾਜ਼ ਨਹੀਂ ਪੂਰੀ ਹੁੰਦੀ ਉਦੋਂ ਤੱਕ ਸਾਨੂੰ ਕੋਈ ਪ੍ਰਭੂ ਦੇ ਘਰ ਤੱਕ
कुछ नहीं मिलता नाम हृदय नाम बसाया सो पापसा का से कर लग जाया तो मार प्रभु के नाम महाराज कहता जी जिथे तुसी लाड लगे हो उस नाम दे विच रंग हो जो ऐसा रंग नाम नाम चढ़ जाए जो इस खून उतरे ना उस खून उतरे कहते ना इस खून विच उतरना ना उस खून विच उतरना पर जे नाम दे ही हृदय चढ़ जाए पर नाम ही जानना बहुत औखा परमात्मा कहता हर वक्त नाम नाम सिमरे सिमर कमाए हर कसवासा देही दसा हथा नेहा दी किरत कर कथाए कहते ए नहीं बेसी कहने सिमरन करो साध बन जाओ कार बार छड़ दियो दसा नेह दी परमात्मा कहता दसा नेह दी किरत करो ओदे विच भी मैं तेरे नाल हां अपने परिवार भी पालो अपनी सेवा विच भी ध्यान लाओ माता पिता जन्म सो दियो असली भगवान रब सो ही हो जाए कहते जिन्हें सानू इस दुनिया ते साजिया जिन्हें सानू इस दुनिया ते भेजिया ओही असली साडे मां पे है ओही एक साडे लई रब आ पर असीं उस रब नूं तां कदी पुछिया नहीं लो लंगर दे ही टप टप दिखाए लखा ही असी लंगर दे भंडारे कर दिखाए कहिंदे असी लखा ही लंगर लाउने आ लखा ही भंडारे लाउने आ पर जद तक साडे घर दे विच इक माता पिता साडे माता पिता अदास बैठे आ साडे लंगर किसे भी काम नहीं होने माता पिता दे ही चरण चकाइए बेकुंट दे विच अपने आसन पाजे कहिंदे इक माता पिता नूं सवेरे उठ के तुसी नमस्कार कर लो थोड़ी उस सच घर दे विच इक गिनती लिखी जाणी आ ਤੁਸੀਂ ਇੱਕ ਬੋਲ ਬੋਲ ਬੋਲੇ ਮਾਤਾ ਪਿਤਾ ਨੂੰ ਬੋਲੋ ਤੁਸੀਂ ਲੱਖਾਂ ਤੀਰਥਾਂ ਲੱਖਾਂ ਮੰਦਰਾਂ ਲੱਖਾਂ ਗੁਰਦੁਆਰੇ ਜਾ ਕੇ ਸੀਸ ਨਵਾ ਲਓ ਉਹ ਤੁਹਾਡਾ ਕਿਸੇ ਵੀ ਗਿਣਤੀ ਵਿੱਚ ਨਹੀਂ ਲਿਖਿਆ ਜਾਣਾ ਲੱਖਾਂ ਤੀਰਥਾਂ ਕਦੇ ਮੰਦਰ ਜਾਇਆ ਗੰਗਾ ਨਾਇਆ ਗੰਗਾ ਜਾ ਮੱਕੇ ਸਜਦੇ ਕਰ ਦਿਖਾਇਆ ਕਦੇ ਅਸੀਂ ਲੱਖਾਂ ਹੀ ਗੰਗਾ ਵਿੱਚ ਜਾਂਦੇ ਹਾਂ ਲੱਖਾਂ ਹੀ ਮੱਕੇ ਤੇ ਜਾਂਦੇ ਹਾਂ ਲੱਖਾਂ ਹੀ ਸਜਦੇ ਕਰਦੇ ਹਾਂ ਪਰ ਜੋ ਸਾਡੇ ਘਰ ਦੇ ਵਿੱਚ ਮਾਲਕ ਉਸ ਦਾਤਾ ਨੇ ਉਸ ਦਾਤ ਨੇ ਮਾਲਕ ਬਖਸ਼ਿਆ ਅਸੀਂ ਕਦੇ ਉਹਦੇ ਵੱਲ ਮੂੰਹ ਵੀ ਨਹੀਂ ਕਰਦੇ ਜਦ ਤੱਕ ਅਸੀਂ ਮਾਤਾ ਪਿਤਾ ਦੇ ਚਰਨਾਂ ਵਿੱਚ ਆਪਣਾ ਸੀਸ ਨਵਾਓ ਤੁਸੀਂ ਕਿਤੇ ਵੀ ਰੂਟੀਨ ਬਣਾ ਕੇ ਦੇਖੋ ਆਪਣੇ ਮਾਤਾ ਪਿਤਾ ਦੇ ਚਰਨੀ ਹੱਥ ਲਾ ਕੇ ਜਾਓ ਜਿਹੜਾ ਤੁਹਾਡਾ ਕੰਮ ਨਹੀਂ ਹੁੰਦਾ ਉਹ ਵੀ ਹੋਣ ਲੱਗੂਗਾ ਤੁਸੀਂ ਇੱਕ ਪੱਥਰ ਦੇ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰਦੇ ਆ ਕਹਿੰਦੇ ਜਿਹੜਾ ਦਿਸਦਾ ਨਹੀਂ ਉਹਨੂੰ ਲੱਭਦਾ ਹੈ ਜਿਹੜਾ ਦਿਸਦਾ ਹੈ ਉਹਨੂੰ ਮੰਨਦਾ ਨਹੀਂ ਅਸਲੀ ਰੱਬ ਤਾਂ ਸਾਡੇ ਮਾਤਾ ਪਿਤਾ ਹੀ ਹੈ ਪਹਿਲਾ ਦਰਜਾ ਮਾਤਾ ਪਿਤਾ ਦੂਸਰਾ ਰੁਤਬਾ ਗੁਰੂ ਤੀਸਰਾ ਰੁਤਬਾ ਸੰਗਤ ਨੇ ਪਾਇਆ ਇਹਦੇ ਵਿੱਚ ਸਭ ਕੁਛ ਅਸੀਂ ਜੋ ਮਰਜ਼ੀ ਕਰ ਲਓ ਦੇਖੋ ਮਾਲਕ ਦੀ ਛੋਟੀ ਜਿਹੀ ਦਾਤ ਦਿੱਤੀ ਹੈ ਕਹਿੰਦੇ ਤੁਸੀਂ ਇੱਕ ਜੋਤ ਜਾਂ ਚਰਾਗ ਕਰਦੇ ਆ ਉਹਨੂੰ ਚਾਹੇ ਚਾਂਦੀ ਦੀ ਦੀਵੇ ਚ ਬਾਲ ਲਓ ਚਾਹੇ ਲੋਹੇ ਦੀ ਦੀਵੇ ਚ ਬਾਲ ਲਓ ਚਾਹੇ ਮਿੱਟੀ ਚ ਬਾਲ ਲਓ ਚਾਹੇ ਆਟੇ ਦੀ ਦੀਵੇ ਚ ਬਾਲ ਲਓ ਪਰ ਉਹਦੀ ਰੋਸ਼ਨੀ ਉਹਦੀ ਲਾਈਟ ਕੰਮ ਨਹੀਂ ਹੁੰਦੀ ਨਾ ਉਹਦਾ ਸੇਖ ਕੰਮ ਹੋਣਾ ਕੁਛ ਵੀ ਨਹੀਂ ਹੋਣਾ ਇਸੇ ਤਰ੍ਹਾਂ ਸਾਡਾ ਹੈ ਕਹਿੰਦੇ ਗਰਭ ਜੂਲ ਦੇ ਹੀ ਸਵਾਸਾ ਕਰ ਕਰ ਜਾਈਏ ਨਾਮ ਨਾਮ ਹੈ ਸਿਮਰਨ ਜੋ ਮਾਤਾ ਪਿਤਾ ਦੇ ਚਰਨਾਂ ਲਾ ਕੇ ਸਿਮਰ ਜਾਈਏ ਤਾਂ ਹੀ ਮਾਲਕ ਨੇ ਕਿਹਾ ਸਰਬਰ ਪੁੱਤ ਵਰਗਾ ਨਾ ਕੋਈ ਹੋਣਾ ਜਿਸਨੇ ਸਾਰੀ ਉਮਰ ਸਵਾਸਾਂ ਦੇਖੋ ਉਹਨਾਂ ਦੀ ਆਪਣੇ ਕੰਧਿਆਂ ਤੇ ਜਾ ਕੇ ਸਾਰੀ ਦੁਨੀਆ ਦੀ ਵੀ ਯਾਤਰਾ ਕਰਾਈ ਉਹਦੇ ਵਰਗਾ ਵੀ ਕੋਈ ਹੋਣਾ ਪਰ ਉਹਦੇ ਵਿੱਚੋਂ ਵੀ ਸਾਨੂੰ ਕੁਛ ਸਿੱਖਣ ਨੂੰ ਮਿਲਦਾ ਅੱਜ ਵੀ ਮਾਵਾਂ ਦੇ ਪੁੱਤ ਹੈ ਅੱਜ ਵੀ ਸੰਸਾਰ ਦੇ ਕੋ ਮਾਵਾਂ ਵਾਂਝੀਆਂ ਨਹੀਂ ਅੱਜ ਵੀ ਪੁੱਤਰ ਹੈ ਅੱਜ ਵੀ ਮਾਤਾ ਪਿਤਾ ਹੈ ਲੇਕਿਨ ਅੱਜ ਉਹ ਰੁਟੀਨਾਂ ਕਿੱਥੇ ਗਈਆਂ ਪਰ ਅੱਜ ਸਾਡੀਆਂ ਜੋ ਸਵਾਰਥੀ ਮੰਗਾਂ ਕਹਿੰਦੇ ਕਲਯੁਗ ਦਾ ਦੌਰ ਹੈ ਨਾਮ ਵਿਸਰਦਾ ਜਾਏ ਪਰ ਕਲਯੁਗ ਦਾ ਦੌਰ ਵਧੀਆ ਆ ਕਿਉਂਕਿ ਇਹਦੇ ਵਿੱਚ ਹਰ ਬੰਦਾ ਇੱਕ ਰੱਬ ਨੂੰ ਤਾਂ ਮੰਨਦਾ ਚਾਹੇ ਕਿਸੇ ਨੂੰ ਵੀ ਕਿਤੇ ਲੱਗਾ ਆ ਜਿੱਥੇ ਵੀ ਲੱਗਾ ਉਸ ਮਾਲਕ ਦੇ ਨਾਲ ਲਾਈ ਰੱਖੋ ਕਿਸੇ ਨੂੰ ਇਹ ਨਾ ਕਹੋ ਵੀ ਤੂੰ ਕਿੱਥੇ ਜਾਣਾ ਵੀ ਉੱਥੇ ਤਾਂ ਕੁਛ ਨਹੀਂ ਹੈਗਾ ਇੱਥੇ ਲੱਗ ਜਾਓ ਇੱਥੇ ਲੱਗ ਜਾਓ ਜਿਹੜੀਆਂ ਜਿੱਥੇ ਲੱਗੀਆਂ ਉਹਨੂੰ ਲੱਗੀ ਰਹਿਣ ਦੇ ਜਕਾਰਾ ਪਾਉਣਾ ਮਾਰੀ ਜਾਂਦਾ ਓ ਸਾਜੇ ਦਰਬਾਰ ਕੀ ਜੈ ਜਕਾਰਾ ਸਾਰੀ ਸੰਗਤ ਓ ਸਾਜੇ ਦਰਬਾਰ ਕੀ ਜੈ ਮੇਰਾ ਤਾਂ ਕੰਮ ਤੈਨੂੰ ਮੰਨਣਾ ਇੱਕ ਆਪਣੇ ਮਨ ਨੂੰ ਸਮਝਾ ਲਓ ਦੁਨੀਆ ਜੋ ਮਰਜ਼ੀ ਕਹਿੰਦੀ ਗਈ ਹੈ ਵੀ ਪਰ ਮੇਰਾ ਕੰਮ ਤੈਨੂੰ ਮੰਨਣਾ ਜਦੋਂ ਅਸੀਂ ਰੱਬ ਦੇ ਨਾਂ ਤੇ ਤੁਰਦੇ ਹਾਂ ਤਾਂ ਸਾਨੂੰ ਜ਼ਰੂਰ ਦੁਨੀਆ ਕਹਿੰਦੀ ਹੈ ਦੁਨੀਆ ਨਹੀਂ ਕਹਿੰਦੀ ਉਹ ਆਪ ਕਹਾਉਂਦਾ ਜਦੋਂ ਅਸੀਂ ਉਸ ਪਰਮਾਤਮਾ ਦੇ ਨਾਮ ਨੂੰ ਤੇ ਕਿਸੇ ਵੀ ਲਾ ਲਓ ਹਰ ਇੱਕ ਬੰਦੇ ਦੇ ਜਵਾਬ ਦੇ ਅੰਦਰ ਲਓ ਵੀ ਉਹ ਸਾਧ ਬਣ ਗਿਆ ਉਹ ਸੰਤ ਬਣ ਗਿਆ ਉਹ ਚੇਲਾ ਬਣ ਗਿਆ ਉਹ ਆ ਬਣ ਗਿਆ ਜਿਸ ਵਕਤ ਰੱਬ ਦੇ ਨਾਂ ਨੂੰ ਨਹੀਂ ਤੁਰਿਆ ਉਸ ਵਕਤ ਤੈਨੂੰ ਕਿਸੇ ਨੇ ਨਾਂ ਨਹੀਂ ਦਿੱਤੇ ਜਦੋਂ ਅਸੀਂ ਉਸ ਪੂਰਾ ਮਾਲਕ ਵੱਲ ਨੂੰ ਤੁਰਦੇ ਹਾਂ ਤਾਂ ਉਹ ਮਾਲਕ ਹੀ ਉਹਨਾਂ ਵਿੱਚ ਵੱਸ ਕੇ ਸਾਡੇ ਰੱਬ ਤੇ ਕਹਾਉਂਦਾ ਤੇ ਉਸ ਟਾਈਮ ਆਪਣੇ ਸੇਵਕ ਦੇ ਮਨ ਦੇ ਦੇਰੇ ਨੂੰ ਦੇਖਦਾ ਵੀ ਇਹ ਕੀ ਸੋਚਦਾ ਜਕਾਰਾ ਸਾਰੀ ਸੰਗਤ ਦਾ ਹੋਰ ਸਾਡੇ ਦਰਬਾਰ ਕੀ ਹੈ ਜਕਾਰਾ ਪਾਉਣਾ ਹਰੀ ਨਾ ਹੋਰ ਸਾਡੇ ਦਰਬਾਰ ਕੀ ਹੈ ਸਤੇ ਦਰਬਾਰ ਕੀ ਹੈ ਰੰਗ ਬਰਸੇ ਰੰਗ ਬਰਸੇ ਰੰਗ ਬਰਸੇ ਦਰਬਾਰ ਭਰੇ ਜੀ ਤੇ ਰੰਗ ਬਰਸੇ
ਉੱਚੀਆਂ